ਸਬਸਕ੍ਰਾਈਬ ਕਰੋ ਦਿਵਿਆ ਪੰਜਾਬ ਟੀਵੀ ਅਤੇ ਬੈਲ ਆਈਕਨ ਨੂੰ ਪ੍ਰੈਸ। ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦਾ ਕਹਿਣਾ ਹੈ ਕਿ ਬਤੌਰ ਜੇਲ੍ਹ ਮੰਤਰੀ ਉਹਨਾਂ ਨੇ ਜੇਲ੍ਹਾਂ ਦੀ ਹਾਲਤ ਦੇ ਵਿੱਚ ਕਈ ਸੁਧਾਰ ਕੀਤੇ ਨੇ। ਬੀਤੇ ਕੁਝ ਦਿਨਾਂ ਤੋਂ ਸੈਂਕੜੇ ਮੋਬਾਈਲ ਫੜ ਕੇ ਕੇਸ ਵੀ ਕਰਾਏ ਗਏ ਨੇ। ਹੁਣ ਜੇਲ੍ਹ ਦੇ ਵਿੱਚ ਕੌਣ ਮੋਬਾਈਲ ਪਹੁੰਚਾਉਂਦਾ ਹੈ ਇਸ ਦੀ ਜਾਂਚ ਪੁਲਿਸ ਨੇ ਕਰਨੀ ਹੈ। ਉਹਨੇ ਕਿਹਾ ਕਿ ਲਾਪਰਵਾਹੀ ਵਰਤਣ ਦੇ ਉੱਤੇ ਉਹਨਾਂ ਨੇ ਕਈ ਜੇਲ੍ਹ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਬਰਖਾਸਤ ਵੀ ਕੀਤਾ ਹੈ। ਇਸ ਤੋਂ ਇਲਾਵਾ ਮੋਬਾਈਲ ਨੂੰ ਲੱਭਣ ਦੇ ਲਈ ਇੱਕ ਅਤ ਆਧੁਨਿਕ ਉਪਕਰਨਾਂ ਤੋਂ ਇਲਾਵਾ ਡੌਗ ਸਕੁਐਡ ਵੀ ਜੇਲ੍ਹਾਂ ਦੇ ਵਿੱਚ ਲਗਾਈ ਗਈ ਹੈ। ਰੰਧਾਵਾ ਅੰਮ੍ਰਿਤਸਰ ਦੇ ਮਾਲ ਰੋਡ ਦੇ ਸਥਿਤ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸਮਾਰਟ ਸਕੂਲ ਦਾ ਉਦਘਾਟਨ ਕਰਨ ਤੋਂ ਬਾਅਦ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸਨ। ਇਸ ਦੌਰਾਨ ਉਹਨਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਕਰੀਬ 200 ਸਕੂਲਾਂ ਦੇ ਸਮਾਰਟ ਸਕੂਲ ਬਣਾ ਰਹੀ ਹੈ। ਇਹਨਾਂ ਸਕੂਲਾਂ ਦੇ ਵਿੱਚ ਇੰਗਲਿਸ਼ ਮੀਡੀਅਮ ਵੀ ਪੜ੍ਹਾਇਆ ਜਾਏਗਾ ਜਿੱਦਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਂਦਾ ਹੈ। ਉਹਨਾਂ ਦੱਸਿਆ ਕਿ ਸਰਕਾਰੀ ਸਕੂਲਾਂ ਨੂੰ ਅਪਗ੍ਰੇਡ ਕਰਨ ਦੇ ਵਿੱਚ NRI ਵੀਰ ਵੀ ਪੂਰਾ ਸਹਿਯੋਗ ਦੇ ਰਹੇ ਨੇ। ਰਾਜ ਸਭਾ ਸਾਂਸਦ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਪਠਾਨਕੋਟ ਦੇ ਵਿੱਚ ਨਜਾਇਜ਼ ਮਾਈਨਿੰਗ ਦੇ ਬਾਰੇ ਦੇ ਵਿੱਚ ਉਹਨਾਂ ਕਿਹਾ ਕਿ ਇਸ ਸੰਬੰਧ ਵਿੱਚ ਕੈਬਨਿਟ ਮੰਤਰੀ ਸੁਖਵਿੰਦਰ ਸਿੰਘ ਸਰਕਾਰੀਆ ਸਖ਼ਤ ਕਾਰਵਾਈ ਕਰ ਰਹੇ ਨੇ। HS ਫੂਲਕਾ ਦੇ ਵੱਲੋਂ ਅਤੇ ਬਰਗਾੜੀ ਬੇਅਦਬੀ ਮਾਮਲੇ ਦੇ ਵਿੱਚ ਚੁੱਕੇ ਗਏ ਸਵਾਲ ਦੇ ਉੱਤੇ ਰੰਧਾਵਾ ਨੇ ਕਿਹਾ ਕਿ ਸਰਕਾਰ ਆਰੋਪੀਆਂ ਨੂੰ ਗ੍ਰਿਫਤਾਰ ਕਰ ਰਹੀ ਹੈ। ਉਹਨਾਂ ਸੁਖਬੀਰ ਬਾਦਲ ਦੇ ਵੱਲੋਂ SIT ਦੇ ਮੈਂਬਰ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਉੱਪਰ ਕਾਂਗਰਸ ਦਾ ਏਜੰਟ ਹੋਣ ਦੇ ਲਾਏ ਗਏ ਆਰੋਪਾਂ ਦੇ ਉੱਤੇ ਰੰਧਾਵਾ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਪਹਿਲਾਂ ਹੀ ਆਰੋਪੀਆਂ ਨੂੰ ਉਹਨਾਂ ਦੇ ਵੱਲੋਂ ਬਣਾਈ SIT ਮੁਖੀ ਰਣਬੀਰ ਸਿੰਘ ਖੱਟਰਾ ਨੇ ਹੀ ਕਾਬੂ ਕੀਤਾ ਸੀ। ਫਿਲਹਾਲ SIT ਸਹੀ ਕੰਮ ਕਰ ਰਹੀ ਹੈ। ਕਲੈਂਜਰ ਰਿਪੋਰਟ ਦੇ ਉੱਤੇ ਸੁਖਬੀਰ ਬਾਦਲ ਡੇਰਾ ਪ੍ਰੇਮੀ ਦੀ ਤਰ੍ਹਾਂ ਗੱਲ ਕਰ ਰਹੇ ਨੇ। 550 ਪ੍ਰਕਾਸ਼ ਪਰਬ ਦੀਆਂ 5 ਕਮੇਟੀਆਂ ਬਣਾਈਆਂ ਗਈਆਂ ਨੇ ਪਰ SGPC ਖੁਦ ਭੱਜ ਗਈ ਹੈ। SGPC ਗੁਰਦੁਆਰਾ ਸਾਹਿਬਾਨਾਂ ਦੇ ਅੰਦਰ ਪ੍ਰਬੰਧ ਦੇਖੇਗੀ ਅਤੇ ਬਾਹਰ ਦੇ ਪ੍ਰਬੰਧ ਸਰਕਾਰ ਕਰੇਗੀ। ਜਿਸ ਤਰ੍ਹਾਂ ਪਹਿਲਾਂ ਹੀ ਸਰਕਾਰਾਂ ਕੰਮ ਕਰਦੀਆਂ ਆ ਰਹੀਆਂ ਨੇ ਉਸੇ ਤਰਜ਼ ਦੇ ਉੱਤੇ ਸਰਕਾਰ ਵੀ ਇਸ ਤਿਉਹਾਰ ਨੂੰ ਮਨਾਵੇਗੀ। ਸਕੂਲ ਨੇ ਜਿਹੜੇ ਟੀਚਰ ਨੇ ਸਾਡੇ ਕੋਲ ਮੇਰੇ ਖਿਆਲ ਵਨ ਆਫ ਦਾ ਬੈਸਟ ਟੀਚਰਸ ਜਿਹੜੇ ਨੇ ਗੌਰਮੈਂਟ ਸਕੂਲਾਂ ਦੇ ਵਿੱਚ ਨੇ, ਜੇ ਸਾਡਾ ਇੱਕ ਟ੍ਰੈਂਡ ਬਣ ਗਿਆ ਕਿ ਅਸੀਂ ਪ੍ਰਾਈਵੇਟ ਸਕੂਲਾਂ 'ਚ ਜਾਣ ਦਾ, ਅਤੇ ਮੈਂ ਬੜੇ ਮਾਣ ਨਾਲ ਕਹਿ ਸਕਦਾ ਕਿ ਐਜੂਕੇਸ਼ਨ ਡਿਪਾਰਟਮੈਂਟ ਨੇ ਸਾਡੀ ਗੌਰਮੈਂਟ ਦੇ ਆਉਣ ਦੇ ਬਾਅਦ ਟੀਚਰਸ ਦੇ ਨੇ ਜੋ ਕੰਮ ਕੀਤਾ ਜਾਂ ਐਜੂਕੇਸ਼ਨ ਡਿਪਾਰਟਮੈਂਟ ਦੇ ਆਫਿਸਰਸ ਨੇ ਜੋ ਕੰਮ ਕੀਤਾ ਇਹਦਾ ਰਿਜ਼ਲਟ, ਔਰ ਪਿੰਡਾਂ ਦੇ ਵਿੱਚ ਜਿਹੜੇ ਸਕੂਲ ਨੇ ਉਹਨਾਂ ਦੀ ਬਿਲਡਿੰਗਸ, ਔਰ ਮੈਂ ਆਪਣੇ ਇਲਾਕੇ ਲਈ ਕਹਿ ਦਿੰਦਾ ਕਿ ਮੇਰਾ ਸਾਰਾ ਹੀ ਤਕਰੀਬਨ ਬਾਰਡਰ ਏਰੀਆ, ਅਤੇ ਅੱਜ ਉੱਥੇ ਜਿਹੜੇ ਪ੍ਰਾਇਮਰੀ ਸਕੂਲ ਨੇ ਉੱਥੇ ਪਹਿਲਾਂ ਨਾਲੋਂ ਸਟਰੈਂਥ ਜਿਹੜੀ ਆ ਕਾਫੀ ਜ਼ਿਆਦਾ ਵੱਧ ਗਈ ਆ। ਅਤੇ ਇਸੇ ਤਰੀਕੇ ਦੇ ਜਿਹੜੇ ਕੈਪਟਨ ਸਾਹਿਬ ਦਾ ਜੋ ਹੈਗਾ ਕਿ ਮੈਂ ਪੰਜਾਬ ਦੀ ਐਜੂਕੇਸ਼ਨ ਨੂੰ ਇੱਕ ਇਹੋ ਜਿਹੇ ਮੁਕਾਮ 'ਤੇ ਲੈ ਕੇ ਜਾਣਾ ਕਿ ਪੰਜਾਬ ਦੇ ਬੱਚੇ ਜਿਹੜੇ ਨੇ ਉਹ ਮਾਣ ਮਹਿਸੂਸ ਕਰ ਸਕਣ, ਅਤੇ ਉਹਦੇ ਵਿੱਚ ਜਿਹੜੀ ਐਜੂਕੇਸ਼ਨ ਡਿਪਾਰਟਮੈਂਟ ਆ, ਅਤੇ ਜਿੱਦਾਂ ਆਪਾਂ ਇਹੋ ਹੀ ਕਹਿੰਦੇ ਕਿ ਦੋ ਚੀਜ਼ਾਂ 'ਚ ਐਜੂਕੇਸ਼ਨ ਔਰ ਹੈਲਥ ਦੇ ਵਿੱਚ ਸਾਨੂੰ ਕਰਨਾ ਚਾਹੀਦਾ, ਅਤੇ ਅਸੀਂ ਐਜੂਕੇਸ਼ਨ ਔਰ ਹੈਲਥ ਵਿੱਚ ਸਾਡਾ ਜਿਹੜਾ ਮੇਨ ਫੋਕਸ ਇਹੀ ਚੱਲ ਰਿਹਾ। 261 ਸਕੂਲ ਜਿਹੜੇ ਨੇ ਉਹ ਕੀਤੇ ਨੇ, ਟੋਟਲ ਜਿਹੜੇ 3500 ਸਕੂਲ ਜਿਹੜੇ ਉਹਨਾਂ ਨੂੰ ਕੀਤਾ ਜਾਏਗਾ। ਬਿਲਕੁਲ, ਸੈਕੰਡਰੀ ਸਕੂਲ ਜਿਹੜੇ ਨੇ ਉਹਨਾਂ ਦੇ ਬਿਲਡਿੰਗਸ, ਉਹਨਾਂ ਦੇ ਵਿੱਚ ਇਨਫਰਾਸਟਰਕਚਰ, ਉਹਨਾਂ ਦੇ ਜਿਹੜੇ ਡੈਸਕ ਵਗੈਰਾ ਜੋ ਵੀ, ਉਹ ਵੀ ਸਮਾਰਟ ਸਕੂਲ ਮੇਰੇ ਖਿਆਲ 5-5 ਜਿਹੜੇ ਨੇ ਉਹਨਾਂ ਨੇ ਸਾਡੇ ਹਰ ਇਲਾਕੇ ਦੇ ਵਿੱਚ ਉਹ ਸਮਾਰਟ ਸਕੂਲ ਪਹਿਲਾਂ ਆਲਰੇਡੀ ਕੰਪਲੀਟ ਕਰ ਦਿੱਤੇ। ਮੇਰਾ ਖਿਆਲ ਹੈ ਕਿ ਉਹ ਹੁਣ ਬਹੁਤ ਪੁਰਾਣੀ ਗੱਲ ਹੋ ਗਈ ਆ, ਤੁਸੀਂ 2 ਸਾਲ ਪੁਰਾਣੀ ਗੱਲ ਕਰ ਰਹੇ ਹੋ। ਅੱਜ ਜਿਹੜੇ ਜਿੰਨੇ ਵੀ, ਮੈਂ ਆਪ ਬਾਰਡਰ ਦੇ ਉੱਪਰ ਹਾਂ, ਮੇਰਾ ਬਾਰਡਰ ਤਕਰੀਬਨ ਟੋਟਲ ਮੇਰਾ ਏਰੀਆ ਜਿਹੜੇ
ਬਾਰਡਰ ਜੀਰੋ ਲਾਈਨ ਤੱਕ ਮੇਰੇ ਸਕੂਲ ਨੇ, ਉਹਨਾਂ 'ਚ ਕਿਤੇ ਵੀ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ। ਬਿਲਕੁਲ, ਮੇਰੇ ਆਪਣਾ ਇਲਾਕਾ ਇੱਕ ਨੜਾਂ ਵਾਲੀ ਆ, ਉੱਥੋਂ ਦਾ ਇੱਕ ਵਾਰ ਲੜਕਾ ਸਾਇੰਟਿਸਟ ਆ, ਉਹ ਨੜਾਂ ਵਾਲੇ ਸਕੂਲ 'ਚੋਂ ਪੜ੍ਹ ਕੇ ਗਿਆ ਸੀ ਔਰ 85 ਲੱਖ 85 ਲੱਖ ਰੁਪਇਆ ਉਹਨੇ ਲਾ ਕੇ ਆਪਣੇ ਪਿੰਡ ਦਾ ਸਕੂਲ ਜਿਹੜਾ ਤਿਆਰ ਕੀਤਾ। ਵਾਕਈ NRI ਜਿਹੜੇ ਨੇ ਉਹ ਬਹੁਤ ਪਿੰਡਾਂ 'ਚ ਹੈਲਪ ਕਰ ਰਹੇ। ਮੈਂ ਇਹਦੇ 'ਚ ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਅਸੀਂ ਬੜਾ ਕੁਛ ਇਹਦੇ 'ਚ ਕਰ ਰਹੇ ਹਾਂ ਔਰ ਮੇਰੇ ਪਿੱਛੇ ਵੀ ਤੁਸੀਂ ਦੇਖਿਆ ਹੋਣਾ ਕਿ ਅਸੀਂ ਜਿਹੜੀ ਤਕਨੀਕ ਨਵੀਆਂ ਟੈਕਨੀਕਸ ਲੈ ਕੇ ਆ ਰਹੇ ਹਾਂ, ਜਿੱਦਾਂ ਸਨਿਪਰ ਡੋਗਸ ਵਿੱਚ ਲਾਏ ਨੇ ਕਿ ਜਿਹੜੇ ਮੋਬਾਈਲ ਵੀ ਡਿਟੈਕਟ ਕਰਦੇ ਆ ਅਤੇ ਦੂਸਰੀਆਂ ਚੀਜ਼ਾਂ ਵੀ ਨਸ਼ਾ ਵੀ ਡਿਟੈਕਟ ਕਰਦੇ, ਉਹਨਾਂ ਦੇ ਵੀ ਡੋਗਸ ਦੀ ਵੀ 18 ਜਿਹੜੇ ਡੋਗਸ ਨੇ ਅਸੀਂ ਜੇਲ੍ਹਾਂ 'ਚੋਂ ਪ੍ਰੋਵਾਈਡ ਕੀਤੇ ਆ। ਵੇਖੋ, ਜਿਹੜਾ ਜਿੰਨਾ ਪੁਰਾਣਾ ਜਿੰਨਾ ਗੰਦ ਆ, ਇਹਨੂੰ ਕੱਢਦਿਆਂ ਕੱਢਦਿਆਂ ਟਾਈਮ 'ਤੇ ਲੱਗਣਾ ਹੀ ਆ। ਅਤੇ ਸਭ ਤੋਂ ਵੱਡੀ ਹੈਰਾਨਗੀ ਦੀ ਗੱਲ ਇਹ ਹੈ ਕਿ ਜਿਹੜੇ ਬੰਦੇ ਕਿੱਦਾਂ ਮੋਬਾਈਲ ਗਿਆ, ਇਹ ਪੰਜਾਬ ਪੁਲਿਸ ਦਾ ਵੀ ਕੰਮ ਹੈ ਕਿ ਉਹਨਾਂ ਨੂੰ ਇੰਟਰੋਗੇਟ ਕਰਕੇ ਔਰ ਉਹ ਜਿਹੜੀ ਆ ਉਹ ਕਰਨ ਕਿ ਇਹ ਮੋਬਾਈਲ ਅੰਦਰ ਕਿਵੇਂ ਗਿਆ, ਕੌਣ ਲੈ ਕੇ ਗਿਆ, ਇਹ ਹੁਣ ਪੰਜਾਬ ਪੁਲਿਸ ਦਾ ਕੰਮ ਹੈ। ਸਾਡਾ ਕੰਮ ਹੈ ਅੰਦਰੋਂ ਫੜਨਾ, ਫੜ ਕੇ ਉਹਨਾਂ ਨੂੰ ਵਾਪਸ ਦੇਣਾ। ਅਤੇ ਮੇਰੇ ਖਿਆਲ ਕਿ ਹੁਣ ਤੱਕ ਕੋਈ 7.5 ਮਹੀਨਿਆਂ 'ਚ ਮੈਂ ਫੜ ਕੇ ਮੋਬਾਈਲ ਮੇਰੇ ਡਿਪਾਰਟਮੈਂਟ ਨੇ ਉਹ ਪੁਲਿਸ ਨੂੰ ਦਿੱਤੇ। ਇਹ ਪੁਲਿਸ ਦਾ ਕੰਮ ਹੈ। ਜੇ ਮੇਰੇ ਡਿਪਾਰਟਮੈਂਟ ਵੱਲੋਂ ਇਹ ਸੀਗਾ ਕਿ ਅਸੀਂ ਹੁਣ ਤੱਕ ਮੈਂ 6 ਉਹਨਾਂ ਵਿੱਚੋਂ ਇੱਕ ਸੁਪਰਡੈਂਟ ਜੇਲ੍ਹ ਜਿਹੜਾ ਉੱਥੋਂ ਦਾ ਪਟਿਆਲੇ ਦਾ, ਅਤੇ ਨਾਲ ਉਹਦੇ ਨਾਲ 5 ਹੋਰ ਮੈਂ ਡਿਸਮਿਸ ਕੀਤੇ ਨੇ। ਫਿਰੋਜ਼ਪੁਰ ਜੇਲ੍ਹ 'ਚੋਂ ਮੈਂ ਡਿਮੋਟ ਕੀਤਾ। ਮੈਂ ਤਾਂ ਜਿਹੜਾ ਕੋਈ ਮੇਰੇ ਕੋਲ ਆ ਜਾਂਦਾ ਮੈਂ ਤਾਂ ਐਕਸ਼ਨ ਇਮੀਡੀਏਟਲੀ ਕਰ ਦਿੰਦਾ, ਪਰ ਪੁਲਿਸ ਦਾ ਵੀ ਕੰਮ ਹੈ ਕਿ ਜਿਹੜੇ ਮੋਬਾਈਲ ਫੜੇ ਜਾਂਦੇ ਉਹਨਾਂ ਲਈ ਥੋਰਲੀ ਇਨਕੁਆਇਰੀ ਹੋਣੀ ਚਾਹੀਦੀ ਔਰ ਸਾਨੂੰ ਇਨਪੁੱਟ ਦੇਣੀ ਚਾਹੀਦੀ ਹੈ ਕਿ ਐਸ ਪੁਲਿਸ ਇੰਪਲੋਈ ਨੇ ਅੰਦਰ ਇਹ ਪ੍ਰੋਵਾਈਡ ਕਰਵਾਇਆ। ਉਹਦਾ ਸੁੱਖ ਸਰਕਾਰੀ ਹੈ ਜੀ, ਬਹੁਤ ਵਧੀਆ। ਉਹਦਾ ਸੁੱਖ ਸਰਕਾਰੀ ਹੈ ਜੀ, ਬਹੁਤ ਵਧੀਆ, ਵਿਦ ਪਰੂਫ ਜਵਾਬ ਦੇ ਦੇਣੇ। ਵੇਖੋ, ਜਿਹੜੀ ਸਾਡੀ ਗੌਰਮੈਂਟ ਜਿਹੜੀ ਬਰਗਾੜੀ ਇਸ਼ੂ ਜਿਹੜੀ ਇਨਕੁਆਇਰੀ ਕਰ ਰਹੀ ਹੈ, SIT ਬਣੀ ਆ ਜਾਂ ਜੋ ਅਜੇ ਤੱਕ ਅਸੀਂ ਕੀਤਾ, ਅਸੀਂ ਬਿਲਕੁਲ ਠੀਕ ਡਾਇਰੈਕਸ਼ਨ 'ਚ ਕੰਮ ਕਰ ਰਹੇ ਹਾਂ ਔਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਡੀ ਗੌਰਮੈਂਟ ਆਉਣ ਤੋਂ ਬਾਅਦ ਅਸੀਂ ਜਿਹੜੇ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਗਿਆ। ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਉਣ 'ਚ ਪੁਲਿਸ ਵਾਲਿਆਂ ਨੇ ਜਿਹੜੇ ਵਰਗਾ ਉੱਥੇ ਬਹਿਬਲ ਕਲਾਂ ਔਰ ਕੋਟਕਪੂਰੇ ਜਿਨ੍ਹਾਂ ਗੋਲੀ ਚਲਾਈ ਅਤੇ ਕਿਹਾ ਸੀ ਕਿ ਅਣਪਛਾਤੀ ਬੰਦਿਆਂ ਨੇ, ਕਦੀ ਅਣਪਛਾਤੀ ਹੋਈ ਪੁਲਿਸ, ਉਹਨਾਂ ਦੇ ਪਰਚੇ ਦਿੱਤੇ। ਫੂਲਕਾ ਸਾਹਿਬ ਕੋਲ ਮੇਰੇ ਖਿਆਲ ਟਾਈਮ ਨਹੀਂ ਸੀ, ਉਹ ਕਿਸੇ ਹੋਰ ਮਿਸ਼ਨ ਨਾਲ ਆਏ ਸੀਗੇ ਕਿ ਆਪ ਦੀ ਗੌਰਮੈਂਟ ਬਣੇਗੀ, ਅਤੇ ਉਹ ਗੌਰਮੈਂਟ ਬਣੀ ਨਹੀਂ। ਉਹ ਆਪਣਾ ਬਿਜ਼ਨਸ ਉੱਥੋਂ ਜਿਹੜਾ ਐਡਵੋਕੇਸੀ ਦਾ ਉਹ ਛੱਡਣਾ ਨਹੀਂ ਸੀ ਚਾਹੁੰਦੇ। ਕੌਣ ਕਹਿੰਦੇ ਨੇ? ਮੈਂ ਇੱਕ ਸੁਖਬੀਰ ਬਾਦਲ ਨੂੰ ਪੁੱਛਣਾ ਚਾਹੁੰਦਾ ਕਿ ਜੇ 1.5 ਸਾਲ ਤੱਕ ਸੁਖਬੀਰ ਬਾਦਲ ਨੇ ਕੁਛ ਨਹੀਂ ਕੀਤਾ ਅਤੇ ਉਹਦੀ SIT ਜਿਹੜੀ ਰਣਬੀਰ ਖੱਟੜੇ ਵਾਲੇ ਜਿਹਨੇ ਗੁਰੂ ਸਾਹਿਬ ਦੀ ਬੇਅਦਬੀ ਜਿਹਨਾਂ ਨੇ ਕੀਤੀ ਅਤੇ ਉਹ ਫੜੇ ਨੇ, ਉਹਨਾਂ ਨੂੰ ਕੀਤਾ? ਜਿਹੜੀ SIT ਜੇ ਕਾਂਗਰਸ ਦੀ ਬਣਦੀ ਆ ਅਤੇ ਉਹ ਤਾਂ ਕਾਂਗਰਸ ਹੀ ਹੋ ਗਈ, ਅਤੇ ਜਿਹੜੇ ਇਹਨਾਂ ਦੇ ਅਕਾਲੀਆਂ ਦੇ ਟਾਈਮ 'ਤੇ ਜਿਹੜੀ SIT ਬਣੀ ਸੀ ਅਤੇ ਉਹਨੇ ਫੜ ਕੇ ਅਤੇ ਉਹਦੇ ਵੇਲੇ ਤਾਂ 1.5 ਸਾਲ ਫੜੇ ਨਹੀਂ ਗਏ, ਅਤੇ ਸਾਡੇ ਵੇਲੇ ਜੇ ਉਹਨਾਂ ਨੇ ਫੜ ਲਏ ਨੇ ਤਾਂ ਉਹਨੂੰ ਵੀ ਕਹਿ ਦੇ ਕਿ ਗਲਤ ਫੜੇ ਨੇ। ਅਤੇ ਜੇ ਇਹ ਵੀ ਕਹਿ ਦੇ ਕਿ ਕਲੋਜ਼ਰ ਰਿਪੋਰਟ ਦੇ ਉੱਤੇ ਸੁਖਬੀਰ ਬਾਦਲ ਸਟੇਟਮੈਂਟ ਦੇ ਰਿਹਾ
ਚਾਹੇ ਕਲੋਜ਼ ਰਿਪੋਰਟ ਜਿਹੜੀ ਆ ਉਹਦੇ 'ਤੇ ਮੈਨੂੰ ਇਹ ਲੱਗ ਰਿਹਾ ਸੀ ਕਿ ਇਹ ਸੁਖਵੀਰ ਨਹੀਂ ਸੀ ਬੋਲ ਰਿਹਾ, ਉਹਦੇ 'ਚ ਉਹ ਮੈਨੂੰ ਪ੍ਰੇਮ ਡੇਰਾ ਪ੍ਰੇਮੀ ਦਾ ਕੋਈ ਵਰਕਰ ਬੋਲ ਰਿਹਾ ਲੱਗ ਰਿਹਾ ਸੀ। ਇਹਦੇ 'ਚ ਜਿਹੜੀਆਂ ਚੀਜ਼ਾਂ ਨੇ, ਸੁਖਵੀਰ ਨੂੰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਹੁਣ ਜੋ ਕਹਿ ਰਹੇ ਨੇ ਕਿ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਕੋਲੋਂ ਇਨਕੁਆਇਰੀ ਹੋਣੀ ਚਾਹੀਦੀ ਸੀ, ਤਾਂ ਉਸ ਟਾਈਮ 'ਤੇ ਇਹਨਾਂ ਦੇ 2015 'ਚ ਸੁਖਵੀਰ ਹੀ ਉਹ ਮਿਨਿਸਟਰ ਸੀ ਅਤੇ ਇਹਨਾਂ ਦੇ ਪਿਤਾ ਜੀ ਚੀਫ ਮਿਨਿਸਟਰ ਸੀ, ਉਦੋਂ ਸੁਪਰੀਮ ਕੋਰਟ ਕੋਲ ਛੱਡ ਕੇ ਜਾਂ ਹੋਰ ਕਿਸੇ ਕੋਲੋਂ ਵੀ ਕਰਵਾ ਲੈਂਦੇ ਇਹਨਾਂ ਦਾ ਕੰਮ ਸੀ। ਇਹਨਾਂ ਦੇ ਜਦੋਂ ਬਾਹਰ ਚਲੇ ਜਾਂਦੇ ਲੋਕਾਂ ਨੇ ਰਿਜੈਕਟ ਕਰਦੇ ਕਿ ਸਾਡੇ 'ਤੇ ਗਲਤ ਐਲੀਗੇਸ਼ਨ ਲਾ ਰਹੇ। ਤੁਹਾਡੇ ਸਾਹਮਣੇ ਬੰਦੇ ਦੇ ਅੰਦਰ ਦੇ ਦਿੱਤੇ, ਹੁਣ ਜਾਂਚ ਕੋਰਟ ਜਿਹੜੀ ਉੱਥੇ ਕੋਰਟ ਕੋਲ, ਇੱਕ ਮਿੰਟ ਮੇਰੀ ਸੁਣ ਲਓ, ਕੋਰਟ ਕੋਲ ਚਲਾਨ ਪੇਸ਼ ਕਰਤਾ, ਹੁਣ ਕੋਰਟ ਦਾ ਕੰਮ ਹੈ ਸਾਡਾ ਕੰਮ। ਬਿਲਕੁਲ ਆਏਗਾ, ਤੁਸੀਂ ਅਜੇ ਜਦੋਂ ਕਿਸੇ ਸਪਲੀਮੈਂਟਰੀ ਚਲਾਨ ਦੇਖਾਂ। ਅੰਮ੍ਰਿਤਸਰ ਤੋਂ ਸਿਮਰਪ੍ਰੀਤ ਸਿੰਘ ਦੀ ਰਿਪੋਰਟ, ਦਿਵਿਆ ਪੰਜਾਬ ਟੀਵੀ।